प्रभु। नानक दे नानक दे दे अर्थ शरीर हम बेचे हर हर अर्थ शरीर हम बेचे हर हर अर्थ शरीर हम बेचे शरीर हम बेचे
शरीर हम बेचया हर हर अर्थ शरीर हम बेचया राम गुरमत हर लेप लागे राम गुरमत हर लेप लागे गुरमत हर लेव लागे घट घट रमैया रमत रा घट घट रमैया रमत राम गुर शब्द गुरु लिब लागे शब्द गुरु लिव लागे हौ मन तन देवा काट गुरु मन तन देवा मन तन देवा काट गुरु का मेरा परम भाव गुरु बचनी भागे मेरा भर्म भाव गुर बचनी भागे हर हर अर्थ
हर हर अर्थ शरीर हम बेचया हर हर अर्थ शरीर हम बेचया पूरे गुर के आगे पूरे गुर के आगे हर हर अर्थ शरीर हम बेचया हर अर्थ शरीर हम बेचया अज्ञान दीपक दीपक अंधियारे दीपक आन जला अंधियारे दीपक आन जला गुरु ज्ञान गुरु लिव लागे ज्ञान गुरु लिव लागे अज्ञान अंधेरा बिनस बिनासिया अज्ञान अंधेरा बिनस बिनासिया घर वस्त लही मन जागे घर वस्त लही मन जागे साकते साकते बदक माया धारी साकत बदक माया धारी तिन जम जो तिन जम जो लागे
तिन जम जो है ने लगे उन सतगुर आगे शीश ना बेचिया उन सतगुर आगे शीश ना बेचिया आवे जाहे अभागे हमरा बिना सुनो प्रभु ठाकर हमरा बिना सुनो प्रभु ठाकर हम सरने प्रभु हर मांगे हम शरण प्रभु हर मांगे जन नानक की लाजपत गुरु है जन नानक की लाजपत गुरु है सिर बेचियो सिर बेचियो सतगुर आगे सिर बेचियो सतगुर आगे हर हर अर्थ हर हर अर्थ शरीर हम बेचे हर हर अर्थ शरीर हम बेचे पूरे गुर के शरीर हम बेचया हर हर अर्थ शरीर हम बेचया हर हर अर्थ शरीर हम बेचिया पूरे गुर के आगे
शरीर हम बेचेरा पूरे गुरु के आगे मुल खरीदी लाला गोला मुल खरीदी लाला गोला मेरा नाम सुभागा गुर की वचनी गुर की बचनी हाट बिकाना हाट बिकाना जित लाया तित लगा शरीर हम बेचेया गुर की बचनी हाट बिकाना जित लाया तित लगा तेरे लाले क्या चुतराई शरीर हम बेचेया तेरे लाले क्या चुतराई साहिब का हुक्म ना करना जाए मन बेचे सतगुर के पास मन बेचे सतगुर के पास किस सेवक के कारज रास मन बेचे को है लड़का बेचे कबीर को है लड़का बेचे लड़की बेचे कोए सांझा करे कबीर सो धर्म के खेत्र विच भी व्यापार करना सीखिए इत्थे भी वणज हुंदा है गुरु ने इसे लई गुरु नानक पातशाह जी ने भी आरंभ विच ही श्री राग दे अंदर वणज दी गल कीती है पर एक ख्याल करियो व्यापार विच कुछ खरीदया जांदा है कुछ बेचया जांदा है आज दा इस सब्जेक्ट बड़ा डीप समझन वाला है गुरु कहंदे ने कि मैं शरीर बेचिया हूँ शरीर दे वक वक सिस्टम ने श्री गुरु ग्रंथ साहब की बाणी अंदर ही उन्हां विचों तीन का जिक्र किया है एक थां ते है सीस बेचना सिर बेचना दूजी थां ते आ गया शरीर बेचना तीजी थां ते आ गया मन बेचना मन बेचे सतगुरु के पास तिन्ना दे कर्म
जीवन के ढंग तिना के करतब फंक्शन वक्रे वक्रे ने। सिर सोचता है करता कुछ नहीं। सिर सोचता है जेड़ा कोई सोच तो विचार तो कम ना लाए असी आखने वो भलिया सिर तो कम लाए। दिल मन जज्बाती हो सकता सिर नहीं। सिर का फंक्शन है सोचना ते शरीर का फंक्शन है कुछ करना। वो सोचता नहीं जो सिर सोचता है वो कम शरीर करता है। इसलिए वंडे हुए ने कर्तव्य। जिंदगी भर सिर सोची जाता चंगा जा मंदा उन्दिया सोचा अपनिया ने। चंगिया सोचा भी सोचता है माड़िया सोचा भी सोचता है। जीवन भर सोची जाता है ते शरीर जीवन भर कुछ करी जाता है। जो सोचता है सिर वो करता है शरीर ते मन जेड़ा है वह उन्दे विच्चों जो कुछ फायदा नुकसान हुंदा है उन्दा असर कबूलदा। जे कोई नुकसान हुंदा है ते मन दुखी हुंदा है। वो एहसास दा केंद्र है। एहसास दा केंद्र है। सिर सोचदा है शरीर कम करदा है ते उन्दे जेड़े काम हुंदे ने चंगे जा मंदे उन्हां दा रिजल्ट भी हुंदा है। चोरी करन वाले नूं जेल मिलदी है सजा मिलदी है। सेवा करन वाले नूं प्यार मिलदा है धन्यवाद मिलदा है। ते उन्दा सारी चीज दा असर मन ते पैंदा है। जे माड़े काम करदा है शरीर ते उन्दे बदले विच दुख पैदा हुंदा है तां मन दुखी हुंदा है। शरीर नहीं मन दुखी हुंदा है क्योंकि एहसास मन कोल है। शरीर नूं कोई चोट भी मारे वो जख्मी भी हो जाए पर उन्दे जख्म दी पीड़ा जिहड़ी है उन्दा एहसास मन नूं है इसलिए दुखी हुंदा है। जे उन्हूं कुछ मिल जाए प्राप्ति हो जाए ऐसा कर्म करे तो उन्दे नाल मन प्रसन्न होंदा है मन खुश होंदा है। मन ओही है। हुण ये तीन फंक्शन वक्रे वक्रे ने पर एक ख्याल करियो तीनों फंक्शन जेड़े ने वो जुड़े मन नाल होए ने ना शरीर नाल होए ने। सिर भी शरीर का ही हिस्सा है। जिस दिन शरीर नालों सिर टुट गया किसी ने वढ दिता उस दिन वो सोचना बंद कर देता है। सिर कोई ला देवे ते आखे भी कल्ला सिर ही कुछ सोची जाएगा वो सोचना बंद कर देता है। कहता मैं किन्नू हदायत करनी है कुछ करन लई शरीर तो वक् हो गया क्योंकि नहीं हदायत शरीर नहीं करनी कुछ करन लई। हुण शरीर सिर नालों सिर वक् हो गया वो कहता मैं किन्नू हदायत करा वो तो मेरे नालों वक् वक् हो गया इसलिए वह सोचना भी बंद कर देता है। तो जो शरीर काम नहीं करता उन्दे विच्चों दुख सुख नहीं महसूस होंदा इसलिए मन की पीड़ा मन का एहसास भी खत्म हो जाता है। उस तो बाद भावें शरीर के टुकड़े टुकड़े करी जाए वो मन दुखी नहीं होंदा। तीनों चीज़ों का आपसी संबंध है जितों क्रिया चलती है पर है शरीर नाल संबंध। सिर भी शरीर नाल जुड़िया होया है
ਉਹਦਾ ਜੀਵਨ ਸਰੀਰ ਨਾਲ ਹੈ, ਮਨ ਵੀ ਸਰੀਰ ਨਾਲ ਜੁੜਿਆ ਹੋਇਆ, ਉਹਦਾ ਫੰਕਸ਼ਨ ਵੀ ਸਰੀਰ ਨਾਲ ਹੈ। ਇਸ ਲਈ ਗੁਰੂ ਨੇ ਇੱਕ ਲਫ਼ਜ਼ ਕਹਿ ਕੇ ਸਾਰਾ ਕੁਝ ਸਮਰਪਣ ਕਰ ਦਿੱਤਾ। ਕਹਿਣ ਲੱਗੇ ਜੇ ਸਰੀਰ ਵੇਚ ਦੇਈਏ, ਜਿਹਦੇ ਕੋਲ ਸਰੀਰ ਵੇਚ ਗਿਆ ਸਮਝੋ ਸਿਰ ਵੀ ਵੇਚ ਗਿਆ, ਮਨ ਵੀ ਵੇਚ ਗਿਆ, ਦੋਨੋਂ ਚੀਜ਼ਾਂ ਉਹਦੇ ਨਾਲ ਸੰਬੰਧਿਤ। ਗੁਰੂ ਨੇ ਖਿਆਲ ਦਿੱਤਾ, ਕਹਿਣ ਲੱਗੇ ਹੁਣ ਸਿਰਫ ਫਰਕ ਇੰਨਾ ਹੈ ਕਿ ਵੇਚਣਾ ਕਿੱਥੇ ਹੈ। ਕੋਈ ਚੀਜ਼ ਹੁਣ ਕਿਸੇ ਨੇ ਸੋਨੇ ਦੇ ਗਹਿਣੇ ਵੇਚਣੇ ਹੋਣ, ਹੀਰਿਆਂ ਦੀ ਜੂਲਰੀ ਵੇਚਣੀ ਹੋਵੇ ਤਾਂ ਕਿਸੇ ਪੰਸਾਰੀ ਦੀ ਦੁਕਾਨ 'ਤੇ ਥੋੜ੍ਹਾ ਜਾਏਗਾ, ਕਿਸੇ ਸਬਜ਼ੀ ਦੀ ਦੁਕਾਨ 'ਤੇ ਥੋੜ੍ਹਾ ਜਾਏਗਾ ਹੀਰੇ ਵੇਚਣ ਵਾਸਤੇ, ਕਿੱਥੇ ਜਾਏ। ਵੇਚਣ ਵਾਲੇ ਨੂੰ ਵੀ ਪਤਾ ਹੋਵੇ ਮੈਂ ਜੋ ਕੁਝ ਵੇਚਣਾ ਹੈ ਉਹਦਾ ਲਾਭ ਕਿੱਥੇ ਵੇਚਣ ਦਾ। ਹੀਰੇ ਵੇਚਣੇ ਨੇ, ਕਿਸੇ ਜਵਾਹਰੀ ਦੀ ਦੁਕਾਨ 'ਤੇ ਜਾਣਾ ਹੋਏਗਾ, ਉਹਨੂੰ ਪਛਾਣ, ਉਹਦੇ ਵੀ ਦੋ ਚੀਜ਼ਾਂ ਜ਼ਰੂਰੀ ਨੇ, ਉਹਨੂੰ ਪਛਾਣ ਹੋਵੇ ਆ ਜਵਾਹਰੀ ਦੀ ਦੁਕਾਨ ਹੈ। ਮਨੁੱਖ ਕਈ ਵਾਰ ਦੇਖਦਾ ਜਦੋਂ ਕੀਮਤੀ ਚੀਜ਼ ਕੋਈ ਹੀਰੇ ਵੇਚਣਾ ਚਾਹੇ ਨਾ, ਆਪ ਨੂੰ ਨਾਮ ਹੀ ਪਤਾ ਹੋਵੇ, ਕਿਸੇ ਦੋਸਤ ਕੋਲ ਪੁੱਛਦਾ ਵੀ ਮੈਂ ਆ ਹੀਰੇ ਵੇਚਣੇ ਨੇ, ਕੋਈ ਚੰਗਾ ਜਿਹੜਾ ਯੋਗ ਮੁੱਲ ਦੇ ਦੇਵੇ ਐਸਾ ਜਵਾਹਰੀ ਦੱਸ, ਫਿਰ ਉੱਥੇ ਹੀ ਜਾਂਦਾ। ਗੁਰੂ ਨੇ ਵੀ ਬਾਣੀ ਵਿੱਚ ਖਿਆਲ ਦਿੱਤਾ, ਬਾਣੀ ਵਿੱਚ ਅਜੀਬ ਅਜੀਬ ਕਿਸਮ ਦੇ ਖਿਆਲ ਦਲੀਲਾਂ। ਗੁਰੂ ਕਹਿੰਦੇ ਨੇ ਮੈਂ ਸਰੀਰ ਵੇਚਣਾ ਸੀ, ਸਰੀਰ ਵੇਚਣਾ ਸੀ, ਤੇ ਸੋਚੀ ਪੈ ਗਿਆ ਕਹਿੰਦੇ ਅੱਗੇ ਵੇਚਾਂ। ਹੁਣ ਅਰਜ਼ ਕੀਤੀ ਸੀ, ਇੱਕ ਲਫ਼ਜ਼ ਹੋਰ ਬੜੇ ਨਾਲ ਸੰਬੰਧਿਤ ਨੇ, ਵੇਚਣ ਦਾ ਅਰਥ ਹੈ ਚੀਜ਼ ਕਿਸੇ ਦੇ ਬਣਾ ਦੇ, ਆਪਣੀ ਆਪਣੀ ਪਕੜ, ਆਪਣਾ ਦਾਵਾ ਖਤਮ ਕਰ ਦੇਣਾ। ਗੁਰਬਾਣੀ ਅੰਦਰ ਇੱਕ ਲਫ਼ਜ਼ ਹੈ, ਲਫ਼ਜ਼ ਵੀ ਉਹ ਹੈ ਜਿਹੜਾ ਸਾਡਾ ਆਮ ਵਰਤੋਂ ਵਿੱਚ ਆਉਂਦਾ ਹੈ। ਗੁਰੂ ਕਹਿੰਦੇ ਨੇ ਹਉ ਮਨ ਤਨ ਦੇਵੋ, ਹਉ ਮਨ ਤਨ ਅਰਪੋ ਸਤਿਗੁਰ ਅੱਗੇ। ਇੱਕ ਹੋਰ ਥਾਂ 'ਤੇ ਲੱਭਦਾ ਇਹਨੇ ਕਹਿੰਦੇ ਨੇ ਜੇ ਕੋ ਲੈ ਵਿਕਾਰ ਜੇ ਕੋ ਲੈ ਵਿਕਾਰ, ਜੇ ਕੋਈ ਵਿਕਦਾ ਮੇਰਾ ਮਨ ਤਨ ਸਰੀਰ ਲੈਣ ਵਾਲਾ ਹੋਵੇ ਤੇ ਮੈਂ ਸਰੀਰ ਵੇਚਣਾ ਚਾਹੁੰਦਾ। ਸਾਡੇ ਆਮ ਰੋਜ਼ਾਨਾ ਜੀਵਨ ਵਿੱਚ ਇੱਕ ਲਫ਼ਜ਼ ਆਉਂਦਾ ਹੈ, ਉਹ ਹੈ ਬੈ ਕਰਨਾ। ਮੈਂ ਇੱਕ ਵਾਰ ਅਰਜ਼ ਕੀਤੀ ਸੀ ਕਿ ਤਿੰਨ ਢੰਗ ਨੇ, ਪਹਿਲਾ ਹੈ ਕਿਸੇ ਨੂੰ ਰੈਂਟ ਕਰਨਾ, ਉਹਦੇ ਦਾਵਾ ਤੁਹਾਡਾ, ਮਿਲਕੀਅਤ ਤੁਹਾਡੀ ਹੈ, ਚੀਜ਼ ਕਿਸੇ ਕੋਲ ਚਲੀ ਗਈ ਹੈ ਜਿਹਨੂੰ ਰੈਂਟ ਕੀਤੀ ਹੈ, ਘਰ ਉਹਦੇ ਕੋਲ ਚਲਾ ਗਿਆ ਪਰ ਮਲਕੀਅਤ ਤੁਹਾਡੀ ਹੈ। ਇਹ ਉਸ ਤੋਂ ਅਗਲਾ ਤਰੀਕਾ ਉਹ ਹੈ ਰਹਿਣ ਕਰਨਾ, ਰਹਿਣ ਦਾ ਮਤਲਬ ਗਹਿਣੇ ਪਾਉਣਾ। ਗਹਿਣੇ ਵਿੱਚ ਵੀ ਤੁਸੀਂ ਚੀਜ਼ ਤਾਂ ਉਹਦੇ ਹਵਾਲੇ ਕਰ ਦਿੰਦੇ ਹੋ ਜਿਹਦੇ ਕੋਲ ਗਹਿਣੇ ਪਾਈ, ਪਰ ਮਲਕੀਅਤ ਤੁਹਾਡੀ ਹੈ। ਜਦੋਂ ਵੀ ਤੁਸੀਂ ਛੁਡਾਉਣਾ ਚਾਹੋ ਕਿ ਜਿਸ ਨੇ ਰਕਮ 'ਤੇ ਗਹਿਣੇ ਪਾਈ ਹੈ ਓਨੀ ਰਕਮ ਉਹਨੂੰ ਵਿਆਜ ਨਾਲ ਦੇ ਦਿਓ, ਆਪਣੀ ਚੀਜ਼ ਛੁਡਾ ਲਓ, ਤੁਹਾਡੇ ਕੋਲ ਇੱਕ ਅਧਿਕਾਰ ਰਹਿ ਜਾਂਦਾ ਕਿ ਜਦੋਂ ਤੁਸੀਂ ਦਿਲ ਚਾਹੇ
ਉਹ ਘਰ ਵਾਪਸ ਲੈ ਸਕਦੇ ਹੋ, ਤੁਹਾਡਾ ਦਾਵਾ ਮਲਕੀਅਤ ਬਣੀ। ਤੇ ਇੱਕ ਤੀਜਾ ਤਰੀਕਾ ਉਹ ਹੈ ਬੈ ਕਰਨੀ, ਕਤਈ ਬੈ। ਤੁਸੀਂ ਅੱਜ ਵੀ ਹਿੰਦੁਸਤਾਨ ਇੱਥੇ ਤਾਂ ਪਤਾ ਨਹੀਂ ਕਈ ਸ਼ਬਦਾਵਲੀ ਹੈ, ਉੱਥੇ ਜਦੋਂ ਕੋਈ ਚੀਜ਼ ਵੇਚਦੇ ਹੋ ਨਾ, ਅਤੇ ਜਿਹੜੀ ਉਹ ਲਿਖਤੀ ਡੀਡ ਹੁੰਦੀ ਹੈ ਨਾ, ਉਹਦੇ 'ਤੇ ਲਫਜ਼ ਲਿਖੇ ਹੁੰਦੇ ਨੇ, ਮੈਂ ਅੱਜ ਤੋਂ ਆਹ ਘਰ ਕਤਈ ਬੈ ਕਰਨਾ, ਉੱਥੇ ਲਫਜ਼ ਹੁੰਦੇ ਨੇ, ਕਤਈ ਬੈ ਕੀਤਾ, ਹੁਣ ਇਹਦੇ 'ਤੇ ਮੇਰਾ ਕੋਈ ਦਾਵਾ ਨਹੀਂ, ਇਹ ਹੁਣ ਇਸਦਾ ਮਾਲਕ ਹੋ ਗਿਆ। ਬੈ ਕਰਨ ਦਾ ਮਤਲਬ ਹਵਾਲੇ ਕਰ ਦੇਣਾ, ਪੱਕਾ ਆਪਣਾ ਦਾਵਾ ਛੱਡ ਦੇਣਾ। ਗੁਰੂ ਨੇ ਬਾਣੀ ਅੰਦਰ ਬੈ ਲਫਜ਼ ਵੀ ਵਰਤਿਆ ਹੈ। ਹੋ ਮਨ ਤਨ ਵੇਚੀ ਬੈ ਕਰੀ, ਮੈਂ ਮਨ ਵੀ ਦੀ ਤਨ ਵੀ ਸਰੀਰ ਵੀ ਵੇਚਣਾ ਚਾਹੁੰਦਾ, ਤੇ ਭਲੇ ਉਹ ਜਿਹੜਾ ਇਸ ਨੂੰ ਖਰੀਦਦਾ ਹੋਏਗਾ, ਮੈਂ ਮੁੜ ਕੇ ਦਾਵਾ ਨਹੀਂ ਕਰਾਂਗਾ ਕਿ ਮੈਂ ਵੀ ਇਹਦੇ ਕੋਲ ਕੰਮ ਲਵਾਂ, ਮੇਰੀ ਵੀ ਮਲਕੀਅਤ ਹੈ। ਕਹਿੰਦੇ ਗਏ ਹੋ ਮਨ ਤਨ ਵੇਚੀ ਬੈ ਕਰੀ, ਜੇ ਕੋ ਲੈਵ ਕਾ, ਜੇ ਕੋਈ ਮੇਰੇ ਮਨ ਤਨ ਸਰੀਰ ਨੂੰ ਵਿਕਦਾ ਲੈ ਲਵੇ, ਤੇ ਮੈਂ ਬਚਨ ਕਰਨਾ ਕਿ ਬੈ ਕਰ ਦਿਆਂਗਾ, ਆਪਣਾ ਦਾਵਾ ਛੱਡ ਦਿਆਂਗਾ। ਲੋ ਹੁਣ ਰੁਕਣਾ ਚਾਹੁੰਦਾ। ਇੱਥੇ ਇੱਕ ਇਸ਼ਾਰਾ ਹੈ ਕਿ ਹਰ ਹਰ ਅਰਥ ਸਰੀਰ ਹਮ ਵੇਚਿਆ ਪੂਰੇ ਗੁਰ ਕੇ ਅੱਗੇ, ਸ਼ਬਦ ਦੇ ਵਾਲੇ ਪਾਸੇ ਤੁਰਨਾ ਚਾਹੁੰਦਾ, ਉਧਰ ਖਿਲਾਰਾ ਜ਼ਿਆਦਾ ਪੈ ਜਾਏਗਾ। ਕਹਿਣ ਲੱਗੇ ਮੈਂ ਸੋਚਿਆ ਰੱਬ ਲਵਾਂ, ਰੱਬ ਕਿਤੋਂ ਮੈਨੂੰ ਮਿਲ ਜਾਏ, ਅਤੇ ਮਿਲ ਜਾਏ ਇਹ ਮੇਰੀਆਂ ਤਿੰਨੇ ਚੀਜ਼ਾਂ ਕੋਈ ਖਰੀਦ ਲਵੇ ਅਤੇ ਬਦਲੇ ਵਿੱਚ ਮੈਨੂੰ ਰੱਬ ਦੇ ਦੇਵੇ, ਮਨ ਤਨ ਅਤੇ ਸੀਸ ਤਿੰਨੋਂ ਚੀਜ਼ਾਂ ਜਿਹੜੀਆਂ ਸਰੀਰ ਨਾਲ ਸੰਬੰਧਿਤ, ਮੈਂ ਤਿੰਨੋਂ ਚੀਜ਼ਾਂ ਦੇ ਦਿੰਦਾ। ਹਰ ਹਰ ਅਰਥ, ਹਰ ਹਰ ਅਰਥ ਦਾ ਮਤਲਬ ਹੈ ਹਰੀ ਦੇ ਵਾਸਤੇ, ਹਰੀ ਦੇ ਕਾਰਨ, ਹਰੀ ਨੂੰ ਪ੍ਰਾਪਤ ਕਰਨ ਲਈ, ਰੱਬ ਨੂੰ ਪ੍ਰਾਪਤ ਕਰਨ ਲਈ ਮੈਂ ਆਪਣਾ ਮਨ ਅਤੇ ਤਨ ਅਤੇ ਸੀਸ ਤਿੰਨੋਂ ਚੀਜ਼ਾਂ ਵੇਚਣ ਲਈ ਤਿਆਰ ਹਾਂ। ਅਤੇ ਉਹ ਰੱਬ ਪ੍ਰਭੂ ਜਿਹੜਾ ਮੈਂ ਬਦਲੇ ਵਿੱਚ ਲੈਣਾ ਹੈ ਉਹ ਕਿਹਦੇ ਕੋਲ ਹੈ? ਉਹ ਇੱਕੋ ਦੁਕਾਨ ਹੈ, ਉਹ ਹੈ ਗੁਰੂ, ਉਹ ਹੈ ਗੁਰੂ। ਅਤੇ ਮੈਂ ਗੁਰੂ ਕੋਲ ਗਿਆ, ਉਹਨੂੰ ਆਖਿਆ ਜੀ ਮੇਰੀਆਂ ਤਿੰਨੇ ਚੀਜ਼ਾਂ ਲੈ ਲਓ ਅਤੇ ਮੈਨੂੰ ਹਰੀ ਦੇ ਦਿਓ। ਹਰ ਹਰ ਅਰਥ ਸਰੀਰ ਹਮ ਵੇਚਿਆ ਪੂਰੇ ਗੁਰ ਕੇ ਅੱਗੇ। ਉਹਨੇ ਆਖਿਆ ਆਹ ਇੱਕ ਦਰਵਾਜ਼ਾ ਹੈ, ਇੱਥੋਂ ਲੰਘ। ਸਤਿਗੁਰ ਦਾਤੇ ਨਾਮ ਦ੍ਰਿੜਾਇਆ, ਨਾਮ ਦਾ ਮਤਲਬ ਗੁਣ। ਉਹਨੇ ਆਖਿਆ ਆ ਆ ਗੁਣ ਆਪਣੇ ਜੀਵਨ ਵਿੱਚ ਧਾਰਨ ਕਰ। ਸਤਿਗੁਰ ਦਾਤੇ ਨਾਮ ਦ੍ਰਿੜਾਇਆ, ਮੁਖ ਮਸਤਕ ਭਾਗ ਸੁਭਾਗੇ। ਰਾਮ ਰਾਮ ਗੁਰਮਤ ਹਰ ਲਿਵ ਲਾਗੇ। ਮੈਂ ਗੁਰੂ ਕੋਲੋਂ ਜਿਹੜੀ ਮਤ ਮਿਲੀ ਉਹਦੇ ਰਾਹੀਂ ਹਰੀ ਨਾਲ ਜੁੜਿਆ। ਰਾਮ ਗੁਰਮਤ ਹਰ ਲਿਵ ਲਾਗੇ। ਹੁਣ ਅਗਲੇ ਪਾਸੇ ਲਫਜ਼ ਨੇ, ਕਹਿੰਦੇ ਨੇ ਘਟ ਘਟ ਰਮਈਆ
राम राय। उत्थे जाके मैनू इस दरवाजे दे गुणा नाल जुड़िया, रब नाल जुड़िया, मैनू पता लगा उत्थे हर थां ते है घट घट रमैया रमत राम राय। गुरु शब्द गुरु लिव लागे, पर मैनू गुरु शब्द दी लिव नाल जुड़ना चाहिदा जिन्हें मैनू इरा दस्या। गुरु शब्द गुरु लिव लागे कहिंदे ने हौं मन तन देवो काट गुरु को। गुरु अगे रख दिया मेरा मन मेरा परम भाव गुरबचनी भागे। दो चीज़ां ने जिहड़ियां मैनू परेशान कर रही ने जिन्हां दे कारण हुण तक मैं हरी नूं मिल नहीं सकिया, वह है परम ते भाव ते गुरु दी रहमत सदका मेरा परम भाव खत्म गया हो गया। मैं तेजी विच अगे जा रही हां जिथे पहुंचना चाहना। अंधेरे दीपक आम जलाए गुरु ने रहमत की, अंधेरे विच बाणी दा ज्ञान दा दीपक जगा दिता। अंधेरे दीपक आन जलाए गुरु ज्ञान गुरु लिव लागे। अज्ञान अंधेरा बिनस बिनासियो, अंधेरा तो बिनस जाता है पर अंधेरा निरा बिनस जाना कोई नहीं। मनुख सुता ना रह जाए, चानन सूरज चढ़े मत मनुख सुता रह जाए अज्ञानता दी नींद। कहन लगे गुरु निरा दीपक ही नहीं जगांदा, अंधेरे विच चानन ही नहीं करता तेनू जगा भी दिंदा है। अज्ञान अंधेरा बिनस बिनासियो, रहमत करके घर वस्त लही मन जागे, मन नूं जगा भी दिता। हुण रुकना चाहना अगली लाइन बड़ी संकोच नाल पढ़नी। कहन लगे साकत बंधक मायाधारी तिन जम जो होण लागे। इस बाजार विच साकत भी हैगे ने, साकत भी है, वो इस गुरु की दुकान ते भी आउंदे ने पर खरीददार नहीं हुंदे। तुसीं आम मैनू, मैं इंग्लैंड पहली बार आया ते कहन लगे कुछ लोग वो होंदे ने जिन्हां नूं वो कहिंदे ने कि ये विंडो शॉपिंग करदे ने, सिर्फ जिहड़ियां चीज़ां बाहर विंडो विच लगियां होंदियां ने उन्हां दा काम है सवेर तों निकलना उत्थे रेट पुछ वेखदा फिरना चीज़ां वेखदा फिरना, खरीदना कुछ नहीं। दुकान ते तां आउंदे, दुकान ते तां आउंदे। असीं भी कई बार जाने वेखने कोई चीज़ खरीदनी होंदी नहीं होंदी, सिर्फ वेखनी होंदी है, रेट का पता लग जाता चीज़ का पता, खरीदनी तो है नहीं। तो गुरु ने ख्याल दिता कहिंदा साकत पुरश वह भी गुरुद्वारे आ जाता है गुरु को आ जाता है पर वो आवे जाए भागे भागहीन होंदा है, वो केवल गल्लां सुन गुरु की कहिंदा है ये भी सुन लैंदा है पर जब तो कही है ना पेखत चाखत कहीत अंधा सुनीत सुनिए नहीं, वो सुनी नू अनसुनी करके उठ जाता है। मानो इस बाजार विच इस दुकान ते आ जाता है, चीज़ां भी वेख लैंदा है वस्तुआं, लेकिन वेखण जोगा ही हुंदा है, लै के कुछ नहीं जाता, जिवें आउंदा है उवें चला जाता है। वो आवे जाए अभागे, खाली हाथ, अभागे का मतलब हुंदा भागहीन, आउंदा ते खाली हाथ वापस जाए, खरीदा कुछ नहीं। साकत पुरश भी गुरुद्वारे आउंदा है, गुरु ने बाणी विच भी आख्या है, और तो का शब्द आया साकत जाए निवें गुरागे, मन खोटे कूड़ कूड़ यारे, जां गुरु कहे उठो मेरे भाई, बह जाए कुसर बगला रे। जिन्हें गुरु अगे मन शरीर वेचना नहीं, हवाले नहीं करना गुरु दे, क्योंकि जदों शरीर हवाले कर दिता मन भी हवाले हो गया, जदों शरीर हवाले कर दिता शीस भी हवाले हो गया। हवाले तो करना नहीं, फिर अपनी सोच नहीं रहनी, बह कर दिता है, हुण मेरा अंदर कोई दखल नहीं, ना मैं अपनी मर्जी का कोई काम कर सकना, गुरु को पुछना पाएगा तेरे तेरे अगे वेच चुका
ਗੁਰੂ ਕੋਲ ਪੁੱਛਣਾ ਕਹਿ ਪਏਗਾ ਆਹ ਕੁਝ ਕਰਾਂ ਕਿ ਨਾ ਕਰਾਂ। ਤੇ ਕਦੀ ਹੋ ਸਕਦਾ ਚੋਰ ਵੀ ਗੁਰੂ ਕੋਲ ਪੁੱਛੇ ਕਰਾਂ ਕਿ ਨਾ ਕਰਾਂ। ਇਹ ਖਿਆਲ ਕਰਿਓ ਅਸੀਂ ਬਹੁਤਾਤ ਆਪਣੇ ਜੀਵਨ ਦੇ ਕੰਮ ਆਪਣੀ ਮਰਜ਼ੀ ਨਾਲ। ਮੈਂ ਤਾਂ ਕਈ ਵਾਰੀ ਕਹਿੰਦਾ ਆ ਸਾਡੇ ਘਰਾਂ ਵਿੱਚ ਜਦੋਂ ਵਿਆਹ ਹੁੰਦਾ ਉਦੋਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਗੁਰੂ ਕੋਲ ਪੁੱਛਦੇ ਹਾਂ ਜੀ ਲਾਵਾਂ ਕੀ ਨੇ। ਅਤੇ ਜਿਸ ਦਿਨ ਡਾਇਵੋਰਸ ਕਰਦੇ ਨੇ ਉਸ ਦਿਨ ਵੀ ਕਦੇ ਗੁਰੂ ਕੋਲੋਂ ਪੁੱਛਿਆ ਵਿਆਹ ਦਾ ਅਰਥ ਕੀ ਹੈ, ਵਿਹਾਜਨਾ। ਅਤੇ ਵਿਹਾਜਨਾ ਕੀ ਹੈ, ਕੁਝ ਵੇਚ ਦੇਣਾ ਇੱਕ ਦੂਜੇ ਕੋਲ। ਜੀਵਨ ਵੇਚਣਾ ਹੀ ਵਿਆਹ ਹੈ ਦੂਜੇ ਲਫ਼ਜ਼ਾਂ ਵਿੱਚ। ਵਿਆਹ ਦਾ ਨਾਂ ਕਿਉਂ ਹੈ, ਵਿਹਾਜਨ ਦਾ ਮਤਲਬ ਹੁੰਦਾ ਜਾਂ ਕੋ ਆਏ ਸੋਈ ਵਿਹਾਜੋ, ਭਾਵ ਖਰੀਦੋ। ਇੱਕ ਸੰਸਾਰਿਕ ਜਿਹੀ ਗੱਲ ਦਾ ਇੱਕ ਮੈਂ ਤੁਹਾਡੇ ਸਾਹਮਣੇ ਉਦਾਹਰਣ ਦੇ ਰਿਹਾ। ਇੱਥੇ ਸੰਸਾਰਿਕ ਸਾਡੀ ਆਮ ਜ਼ਿੰਦਗੀ ਵਿੱਚੋਂ ਇੱਕ ਬਹੁਤ ਵੱਡਾ ਘਾਟ ਪੈਦਾ ਹੋ ਰਹੀ ਹੈ, ਔਗਣ ਅਤੇ ਗੁਣਾ ਪੈਦਾ ਹੋ ਰਿਹਾ, ਦੁੱਖ ਪੈਦਾ ਹੋ ਰਿਹਾ। ਅਸੀਂ ਇਹਦਾ ਨਾਂ 'ਤੇ ਵਿਆਹ ਰੱਖਿਆ ਹੋਇਆ ਵਿਹਾਜਨਾ, ਪਰ ਨਾ ਉਹ ਕੁਝ ਖਰੀਦਦਾ ਨਾ ਉਹ ਕੁਝ ਖਰੀਦਦੀ। ਜਿੰਨੀ ਦੇਰ ਅਸੀਂ ਆਪਾਂ ਵੇਚਦੇ ਨਹੀਂ ਦੋਵਾਂ ਜੀਵਾਂ 'ਚ, ਸੰਸਾਰਿਕ ਤੌਰ 'ਤੇ ਵੀ ਇੱਕ ਦੂਜੇ ਦੇ ਸਾਹਮਣੇ ਆਪਾਂ ਵੇਚ ਦੇਣਾ ਹੈ, ਇਹਦਾ ਨਾਂ ਵਿਆਹ ਹੈ। ਅਸੀਂ ਕਿਉਂ ਵਿਆਹ ਤੋਂ ਬਾਅਦ ਦਾਅਵੇ ਕਰਨੇ ਹਾਂ ਕਿ ਆਦਮੀ ਕਿਸੇ ਦੂਜੀ ਥਾਂ 'ਤੇ ਨਹੀਂ ਜਾ ਸਕਦਾ, ਕਿਉਂਕਿ ਵਿਕ ਚੁੱਕਾ ਹੈ ਨਾ। ਵੇਚੀ ਹੋਈ ਚੀਜ਼ ਦਾ ਦੂਜਾ ਦਾਅਵੇਦਾਰ ਨਹੀਂ ਹੁੰਦਾ। ਕਿ ਸੰਸਾਰਿਕ ਦੀ ਇੱਕ ਗੱਲ ਮੈਂ ਤੁਹਾਡੇ ਸਾਹਮਣੇ ਐਗਜ਼ਾਮਪਲ ਵੱਲ ਰੱਖ ਰਿਹਾ, ਕਿਉਂਕਿ ਕਾਰਨ ਕਿ ਅਸੀਂ ਵੇਚਣ ਦੀ ਕਿਸਮ ਨਹੀਂ ਜਾਣਦੇ। ਗੁਰੂ ਕਹਿੰਦੇ ਨੇ ਜੇ ਵੇਚਣ ਦਾ ਮਤਲਬ ਇਹ ਹੈ ਕਿ ਮੁੜ ਕੇ ਦਾਅਵੇਦਾਰੀ ਖਤਮ ਹੈ, ਅਤੇ ਜਦੋਂ ਤੂੰ ਗੁਰੂ ਅੱਗੇ ਸਰੀਰ ਵੇਚ ਦੇਵੇਂਗਾ ਫਿਰ ਤੇਰੀ ਦਾਅਵੇਦਾਰੀ ਵੀ ਖਤਮ ਹੋ ਗਈ। ਨਾ ਤਾਂ ਤੂੰ ਆਪਣੇ ਸਰੀਰ ਨਾਲ ਕੋਈ ਕੰਮ ਕਰ ਸਕਣਾ, ਆਪਣੀ ਮਰਜ਼ੀ ਨਾਲ ਗੁਰੂ ਕੋਲੋਂ ਪੁੱਛੇਗਾ ਕੀ ਕਰਾਂ, ਨਾ ਤੂੰ ਸੋਚ ਸਕਦਾ ਆਪਣੀ ਮਰਜ਼ੀ ਨਾਲ ਗੁਰੂ ਕੋਲੋਂ ਪੁੱਛੇਗਾ ਮੇਰੀ ਸੋਚ ਵਿੱਚ ਕੀ ਆਵੇ, ਨਾ ਤੂੰ ਮਨ ਦਾ ਅਹਿਸਾਸ ਆਪਣੀ ਮਰਜ਼ੀ ਨਾਲ ਕਰ ਸਕਣਾ। ਗੁਰੂ ਤੈਨੂੰ ਇੰਨਾ ਮਜ਼ਬੂਤ ਅਤੇ ਦ੍ਰਿੜ ਇਰਾਦੇ ਵਾਲਾ ਮਨ ਦੇਵੇਗਾ ਕਿ ਦੁੱਖ ਆਉਣ ਸੰਸਾਰ 'ਤੇ ਚਲੇ ਜਾਣ, ਪਰ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜੰਗ ਕੇ ਕੰਚਨ ਮਾਟੀ ਮਨ। ਇਹ ਮਨ ਦਾ ਅਵਸਥਾ ਹੈ। ਕਹਿਣ ਲੱਗੇ ਤਿੰਨੋਂ ਚੀਜ਼ਾਂ ਉਸ ਦਿਨ ਬਣ ਗਈਆਂ ਜਿਸ ਦਿਨ ਤੂੰ ਗੁਰੂ ਦੇ ਸਾਹਮਣੇ ਸਰੀਰ ਵੇਚ ਦੇਵੇਂਗਾ, ਬੈ ਕਰ ਦੇਵੇਂਗਾ। ਅਜੇ ਤੱਕ ਤੂੰ ਬੈ ਨਹੀਂ ਕਰਦਾ, ਤੂੰ ਸਮਝਣਾ ਵੀ ਇਹ ਰੈਂਟ 'ਤੇ ਆਇਆ ਗੁਰਦੁਆਰੇ ਅਤੇ ਇੱਥੇ ਆ ਕੇ ਅਰਦਾਸ ਵੀ ਕਰਾਈਏ, ਚਲੋ 100, 200, 400 ਰੁਪਇਆ ਦਿੱਤਾ ਗ੍ਰੰਥੀ ਨੂੰ ਰਾਗੀ ਨੂੰ ਅਰਦਾਸ ਕਰਾ ਲਈ, ਇਹ ਰੈਂਟ 'ਤੇ ਸੀ ਮੈਂ ਚਲਾ ਗਿਆ। ਗੁਰੂ ਨੂੰ ਰੈਂਟ 'ਤੇ ਵਰਤਣਾ, ਪਰ ਗੁਰੂ ਨੇ ਆਪਣੀ ਰਸਨਾ ਤੋਂ ਇੱਕ ਫੈਸਲਾ ਦਿੱਤਾ। ਕਹਿਣ ਲੱਗੇ ਮੈਂ ਗੁਰੂ ਅੱਗੇ ਸੀਸ ਰੱਖਿਆ ਸੀ, ਸਿਰ ਰੱਖਿਆ ਸੀ, ਮੈਂ ਗੁਰੂ ਅੱਗੇ ਸਰੀਰ ਰੱਖਿਆ ਸੀ, ਮਨ ਰੱਖਿਆ ਸੀ, ਮਨ ਵੇਚੇ ਸਤਿਗੁਰੂ ਕੇ ਪਾਸ, ਅਤੇ ਇਸ ਅਰਥ ਇਸ ਖਿਆਲ ਨਾਲ ਰੱਖਿਆ ਸੀ ਕਿ ਬਦਲੇ ਵਿੱਚ ਮੈਨੂੰ ਹਰੀ ਮਿਲ ਜਾਏ। ਅਤੇ ਬੜਾ ਸਸਤਾ ਸੌਦਾ ਮੈਨੂੰ ਮਿਲ ਗਿਆ। ਗੁਰੂ ਨੇ ਬੜੀ ਸਪਸ਼ਟ ਗੱਲ ਬਾਣੀ ਵਿੱਚ ਆਖੀ, ਕਹਿਣ ਲੱਗੇ ਹੋ ਮਨ ਤਨ ਅਰਬ ਧਰੋਂ ਗੁਰ ਆਗੇ, ਸਿਰ ਵੇਚਿਓ ਵੇਚ ਲਈਓ ਮੁੱਲ ਮਹਿੰਗਾ, ਉੱਥੇ ਲਫਜ਼ ਹੈ। ਮੈਂ ਕਿ ਸਿਰ ਜਿਹੜਾ ਵੇਚਿਆ ਨਾ ਕੋਈ ਸਸਤਾ, ਦੁਨੀਆਂ ਦੇ ਲੋਕ ਸਸਤਾ ਨਹੀਂ ਵੇਚਿਆ, ਮੇਰੇ ਕੋਲ ਸਿਰ ਵਿੱਚ ਕੀ ਸੀ, ਬਦਲੇ ਵਿੱਚ ਹਰੀ ਮਿਲ ਗਿਆ। ਸਿਰ ਵੇਚ ਲਈਓ ਮੁੱਲ ਮਹਿੰਗਾ, ਗੁਰਬਾਣੀ ਦੇ ਲਫਜ਼ ਨੇ। ਕਹਿਣ ਲੱਗੇ ਜੇ ਮੈਂ ਸਰੀਰ ਅਤੇ ਸਿਰ ਗੁਰੂ ਅੱਗੇ ਵੇਚਿਆ ਤਾਂ ਮੈਨੂੰ ਕੋਈ ਇਹ ਨਹੀਂ ਮਹਿਸੂਸ ਹੁੰਦਾ ਕਿ ਮੇਰਾ ਕੋਈ ਸਿਰ ਅਤੇ ਸਰੀਰ ਜਿਹੜਾ ਵਿਕਿਆ ਗੁਰੂ ਅੱਗੇ ਕੋਈ ਸਸਤਾ ਚਲਾ ਗਿਆ। ਨਹੀਂ, ਸਿਰ ਵੀ ਬੜਾ ਮਹਿੰਗਾ ਵਿਕਿਆ। ਕਿਉਂ, ਉਹ ਕਿਸੇ ਜੋ ਸਾਈ ਤੁਸੀਂ ਦੱਸਦੇ ਵੀ ਇੱਕ ਥਾਂ 'ਤੇ ਆਖੇ, ਕਹਿਣ ਲੱਗੇ ਸਿਰ ਲੋਹੂ ਕੀ ਤੁੰਬੜੀ ਹਰ ਹੀਰਿਆਂ ਕੀ ਖਾਣ, ਜੇ ਸਿਰ ਦਿੱਤਿਆਂ ਹਰ ਮਿਲੇ ਤਾਂ ਉਹ ਵੀ ਸਸਤਾ ਜਾਣਾ। ਰੱਬ ਮਿਲ ਗਿਆ,
ਤੇ ਕੀ ਆਖਾਂ, ਮੇਰਾ ਸਰੀਰ ਸਸਤਾ ਵਿਕਿਆ, ਬੜਾ ਮਹਿੰਗਾ ਵਿਕਿਆ, ਮੇਰੇ ਸਰੀਰ ਵਿੱਚ ਤਾਂ ਕੁਝ ਆਈ ਨਹੀਂ ਸੀ, ਲਹੂ ਮਿਹਜੀ ਸੀ, ਤੇ ਬਦਲੇ ਵਿੱਚ ਹਰੀ ਮਿਲ ਗਿਆ ਜਿਹਦੇ ਕੋਲ ਗੁਣਾਂ ਦਾ ਖਜ਼ਾਨਾ। ਇਸ ਲਈ ਵੇਚਣ ਲੱਗਿਆਂ ਦੁਕਾਨ ਦਾ ਖਿਆਲ ਕਰ ਅਤੇ ਦੁਕਾਨਦਾਰ ਦਾ ਖਿਆਲ ਕਰ। ਜੇ ਤੇਰੇ ਕੋਲ ਪੂਰਾ ਮੁੱਲ ਨਾ ਵੀ ਹੋਵੇ ਅਤੇ ਦੁਕਾਨਦਾਰ ਇੰਨਾ ਤਰਸ ਵਾਲਾ ਦਇਆ ਵਾਲਾ ਹੋਵੇ ਕਿ ਉਹ ਆਖੇ ਜੇ ਹਰੀ ਖਰੀਦਣਾ ਤੇਰੇ ਕੋਲ ਪੂਰੀ ਰਕਮ ਵੀ ਨਹੀਂ, ਸਿਰ ਕਿਹੜੀ ਕੀ ਵੈਲਿਊ ਰੱਖਦਾ ਹਰੀ ਦੇ ਮੁਕਾਬਲੇ, ਸਰੀਰ ਕਿਹੜੀ ਵੈਲਿਊ ਰੱਖਦਾ ਸਰੀਰ ਦੇ ਬਦਲੇ, ਪਰ ਤੇਰੀਆਂ ਭਾਵਨਾਵਾਂ ਦੀ ਵੈਲਿਊ ਹੈ ਕਿਉਂਕਿ ਤੂੰ ਰੱਬ ਦੀ ਚਾਹਤ ਲੈ ਕੇ ਆਇਆ, ਕਿਉਂਕਿ ਤੂੰ ਹਰੀ ਦੀ ਚਾਹਤ ਲੈ ਕੇ ਆਇਆ, ਅਤੇ ਇਸ ਚਾਹਤ ਲਈ ਤੂੰ ਆਪਣਾ ਸਰੀਰ ਤਨ ਮਨ ਧਨ ਵੇਚਣ ਲਈ ਤਿਆਰ ਹੈ। ਇਸ ਲਈ ਲੈ ਦੇ ਬਦਲੇ ਵਿੱਚ ਮੈਂ ਤੈਨੂੰ ਹਰੀ ਨਾਲ ਜੋੜਨਾ, ਇਹੋ ਗੱਲ ਗੁਰੂ ਨੇ ਬਾਣੀ ਵਿੱਚ ਆਖੀ। ਕਹਿਣ ਲੱਗੇ ਹਰ ਹਰ ਅਰਥ ਸਰੀਰ ਹਮ ਵੇਚਿਆ, ਹਰ ਹਰ ਅਰਥ ਸਰੀਰ ਹਮ ਵੇਚਿਆ, ਪੂਰੇ ਗੁਰ ਕੇ ਅੱਗੇ ਸਰੀਰ ਹਮ ਵੇਚਿਆ, ਹਰ ਹਰ ਅਰਥ ਸਰੀਰ ਹਮ ਵੇਚਿਆ, ਹਰ ਹਰ ਅਰਥ ਸਰੀਰ ਹਮ ਵੇਚਿਆ। ਫੈਸਲਾ ਕਰਕੇ ਆਪਣੇ ਕੋਲੋਂ ਪੁੱਛੀਏ, ਅਸੀਂ ਇੱਥੇ ਕੀ ਸੌਦਾ ਕਰਨਾ ਹੈ। ਵੇਚੇ ਜੀ ਕਹੋ ਕਹੇ, ਅਸੀਂ ਦੁਨੀਆ ਦੇ ਪਦਾਰਥਾਂ ਲਈ ਤਾਂ ਚਾਹਤ ਰੱਖ ਕੇ ਆਉਣੇ ਹਾਂ, ਪਰ ਰੱਬ ਦੀ ਪ੍ਰਭੂ ਦੀ ਗੁਣਾਂ ਦੀ ਪ੍ਰਾਪਤੀ ਲਈ ਨਹੀਂ। ਅਤੇ ਫਿਰ ਇਹੋ ਕਾਰਨ ਹੈ ਅਸੀਂ ਆਪਣੀ ਅਰਦਾਸ ਦਾ ਕੇਂਦਰ ਅਤੇ ਆਪਣੀ ਮੰਗ ਦਾ ਕੇਂਦਰ ਰੱਬ ਗੁਣ ਰੱਖਦੇ ਹੀ ਨਹੀਂ। ਆਖਰੀ ਤੂੰ ਕਹਿ ਸ਼ਬਦ ਦੀ, ਕਹਿਣ ਲੱਗੇ ਹਮਰਾ ਬਿਨੋ ਸੁਣੋ ਪ੍ਰਭ ਠਾਕਰ, ਹਮ ਸਰਨ ਪ੍ਰਭੂ ਹਰ ਮੰਗੇ। ਮੇਰੀ ਬੇਨਤੀ ਸੁਣ, ਹੇ ਪ੍ਰਭੂ ਮੈਂ ਪ੍ਰਭੂ ਦੀ ਸਰਨ ਮੰਗਣ ਆਇਆ, ਬਸ ਕਿਸੇ ਦੇਵੀ ਦੇਵਤੇ ਦੀ ਨਹੀਂ, ਕਿਸੇ ਮਹਾਂਕਾਲ ਦੁਰਗਾ ਭਗਵਤੀ ਦੀ ਨਹੀਂ, ਮੈਂ ਪ੍ਰਭੂ ਦੀ ਸਰਨ ਮੰਗਣ ਆਇਆ। ਹਮ ਸਰਨ ਪ੍ਰਭੂ ਹਰ ਮੰਗੇ, ਅਤੇ ਉਹ ਮੈਨੂੰ ਮਿਲੀ ਹੈ ਗੁਰੂ ਕੋਲੋਂ। ਮੈਂ ਇੱਕੋ ਦੁਕਾਨ ਵੇਖੀ ਹੈ ਜਿੱਥੋਂ ਰੱਬ ਮਿਲਦਾ, ਗੁਣ ਮਿਲਦੇ ਨੇ। ਇਸ ਲਈ ਮੈਂ ਆਪਣਾ ਸਭ ਕੁਝ ਵੇਚ ਦਿੱਤਾ ਹੈ ਗੁਰੂ ਅੱਗੇ। ਜਨ ਨਾਨਕ ਕੀ ਲੱਜ ਪਾਤ ਗੁਰੂ ਹੈ, ਸਭ ਕੁਛ ਵੇਚ ਦਿੱਤਾ ਹੈ, ਸਿਰ ਵੇਚਿਓ ਸਤਿਗੁਰ ਅੱਗੇ। ਇਉਂ ਆਪਾਂ ਗੁਰੂ ਅੱਗੇ ਸਮਰਪਣ ਕਰਕੇ ਹਰ ਪਾਸਿਓਂ ਮੂੰਹ ਮੋੜ ਕੇ ਕੇਵਲ ਅਤੇ ਕੇਵਲ ਗੁਰੂ ਦਾ ਬਣ ਕੇ ਹੀ ਗੁਣ ਪ੍ਰਾਪਤ ਕੀਤੇ ਜਾ ਸਕਦੇ ਨੇ। ਇਹਨਾਂ ਲਫਜ਼ਾਂ ਨਾਲ ਖਿਮਾ ਦਾ ਜਾਚਕਾਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।